फिर जावे ता जावे सादा सिक्की से दसदा जावे फिर जावे ता जावे सादा सिक्की से दसदा जावे बाल विनोद केंद्र रख लागा जो बालक अवस्था तेरी आ गई दो चार साल का हो गया उस वे पांच चार साल का हो गया ये बालक अवस्था की हालत सुन बालक अपने के मनोर तेरे दूसरे माँ पे बड़े खुश होंगे है कि बड़ा सोहना न्याणा साडा तुरदा है फिरदा है बोलदा है चलदा है तो अपने बोल बोचन बचन बोल रहा है क्यों बालक अपने के मनोर कौन कर खेलना इतने लगा रहना है केंद्र रस लागा रसों के खाण पीण की सुख सोर अवस्था आ गई तेरी केंद्र रस लागा रसा कसा की चिंता चितवनी च लग गया कि मैंने चंगे रस खाण तारा मार के देना चाहिए है मेरा शरीर बली हो जाए मेरा शरीर तगड़ा हो गए क्यों रसा कसा की चितवनी च तू लग गया मां दूर हो जाए तां रोन लग जाने प्यो दूर होने लग जाए भैन दूर हो जाए तां रोने सुनकाल तो उन्होंने भी तेन मोह व्यापदा है उन्होंने तेरा मोह व्यापदा भी साडा पुत्र किधर भी चलिया गया किधर अखा वे ओले हो गया काल च मोह चिंबड़ा है रात लेट अमृत लिख चा फिर जो थोड़ी दवाई जान के शराब पी ले तो की पाप है डॉक्टर का असूल है कि शराब थोड़ी जी पी लेनी चाहिए है तो हजूर फरमाते हैं सुन के भाई रात लेट लूद अमृत दिख चाची कहते हैं रसा पारे आदिक रसा मिला करके मिसना मिला करके अमृत दिख चाखी लेद मेर कुकड़ा के मेघे कागजे कड़ करके मेघे कड़ करके जानवरों के तो दिख शराब इन अमृत बन के दवाई जान के पी लैन कोई हर्ज नहीं दवाई वागू पी लवे बाली ना पी दे फिर हरदा बोतल पीती तो बिना भावे उत मर गए दुकान के उत्ते ही ये अमृत जान के इन्हों जानवरों के कुकड़ा के अरे मेघिया कड़ करके खाना है तो बे शराब न कहते थोड़ी घुटक पी के वेख अमृत जान के बे शराब में चखना है पीन च लगा रहना एडा बिगड़ गया तेरा जीवन जीवन ऐसा बिगड़ गया पंजे काम करो लो मोहकार जो किशोर अवस्था चो गुप्त बैठे से बालक अवस्था च वो पंजे प्रगट हो गए काम करो लो मोहकार पंजे प्रगट हो गए उन्होंने नाल से दुखी होने लग गया तू हर वक्त पदार्थ कोले चाहना है विषय भोगने चाहना है पराए घर पकदा रहना है तहड़ी निगाह नाल चाहिए सी सुभाव देख पराइया चंगिया मावां भैणा धीआं जाने ये सुभाव तेरा मिट गया इस प्रकार का विगार हो गया तेरे जीवन में वो पदार्थों के खाने करके तेरा जीवन बिगड़ गया फिर पढ़ो रात लेट लूद अमृत दिख चाची रसां दे मिस मिला करके उन्होंने अमृत रूप जान करके ब्यो रूप जो विषय है तो कुकड़ा आदकों के मेधे है उन्होंने खाना है बहाने के ना दवाई जान के भी की हर जा मास खा लिए जे दवाई जान के शराब पी लिए की पाप है जी क्यों तू समझी बैठे बहाने लाना एडा पापी आदमी है तू वेद शास्त्र की कोई परवाह नहीं करता है मास्टर शराब के पीने पंजे प्रगट हो गए तेरे अंदर वो तेन दुख देने लग गए सारन लग गए फिर तेरे अंदर बुरे संकल फुरन लग गए जिसके रूप में देखना उत्थे ही डोल जाना नहीं समझना मेरी भैन है मेरी धी है तो मेरी माता है यूं परवाह नहीं करता ऐ तेन दिखाने लग गए विकार जब तप संजन छोड फिर माते चाहिए तेन चढ़ती जवानी जप करना चाहिए सी महाराज के नाम का तप करना चाहिए सी गुरु साहब की सेवा का जप तप जप तप संजम छोड सुकृत मत संजम इंद्रिया नु रोकना चाहिदा सी संजम साधन करने चाहिए सी विराग वे खर संति मोख इच्छा आदिक यौने वासन प्राणा जाम आदिक साधन चाहिए सी संजम करना सी बगाने रूप वेखण वालों संजम करना सी चोरी करने वालों संजम करना सी भैड़े कर्मा कुसंगियां आदमियों ने मिलने वालों ये संजम ना तो कीता इन्होंने सर का ना जाप किया ना गुरु की सेवा रूपी तप किया
ਜਰ ਸੇਵਾ ਤਬਾ ਸਿਰ ਤਬ ਸਾਰ ਨਾ ਕਰ ਸਕਿਆ ਤੇ ਸੰਜਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਸੀ ਉਹ ਵੀ ਛੱਡ ਦਿੱਤਾ ਸੰਜਮ ਸੁਕਰਤ ਪੁੰਨਾਂ ਵਾਲੀ ਮੱਤ ਹੋਣੀ ਚਾਹੀਦੀ ਪੁੰਨ ਕਰਨਾ ਚਾਹੀਦਾ ਤੇ ਕਹਿ ਕਿਹਾ ਜਿਹੜੇ ਗ੍ਰਾਹਕਰ ਲੋਕ ਆ ਉਹ ਕਹਿੰਦੇ ਪੁੰਨ ਕਰਨਾ ਚਾਹੀਦਾ ਜਿਹਦਾ ਚਿੱਤ ਕਰੇ ਧਨ ਖੋ ਲੇ ਜਿਹਦਾ ਚਿੱਤ ਕਰੇ ਲੁੱਟ ਲੇ ਇਹ ਤਾਂ ਐਵੇਂ ਜਿਹੜੇ ਆਦਮੀ ਕਮਜ਼ੋਰ ਹੈ ਉਹਨਾਂ ਦੀਆਂ ਗੱਲਾਂ ਬਣਾਈਆਂ ਹੋਈਆਂ ਬਿਲਕੁਲ ਕੋਈ ਪਾਪ ਨਹੀਂ ਕਿਸੇ ਨੂੰ ਲੁੱਟ ਲਈਏ ਖਾ ਲਈਏ ਇਸ ਪ੍ਰਕਾਰ ਸੁਕਰਤ ਪੁੰਨਾਂ ਵਾਲੀ ਮੱਤ ਹੀ ਛੱਡ ਦਿੱਤੀ ਪੁੰਨਾ ਪਾਪਾਂ ਵਿੱਚ ਹੀ ਰਾਜ ਨੇ ਚਿੰਬੜ ਗਿਆ ਰਾਮ ਨਾਮ ਨਾ ਆਰਾਧਿਆ ਪਰਮੇਸ਼ਰ ਦਾ ਨਾਮ ਆਰਾਧਨਾ ਸੀ ਉਹ ਰਾਜ ਯਾਦ ਹੀ ਨਾ ਕੀਤਾ ਇੱਡਾ ਭੈੜਾ ਜੀਵਨ ਤੇਰਾ ਹੋ ਗਿਆ ਜਵਾਨੀ ਚ ਉਤਲਿਆ ਕਾਮ ਕਾਲ ਮਤ ਲਾਗੀ ਸਰੀਰ ਵਿੱਚੋਂ ਕਾਮ ਨੇ ਉਸਾਰਾ ਮਾਰਿਆ ਉਹ ਕਾਮ ਦੇ ਉਸਾਰੇ ਵੱਜਣੇ ਕਰਕੇ ਕਾਲ ਮਤ ਲਾਗੀ ਮੇਰੀ ਬੁੱਧ ਨੂੰ ਕਾਸ ਲੱਗ ਗਈ ਬੁੱਧੀ ਨੂੰ ਕਾਸ ਦਿਸ਼ਿਆਂ ਦੀ ਕਾਸ ਲੱਗ ਗਈ ਮਤ ਦੇ ਤਾਈ ਤੇਰੀ ਅਕਲ ਮਾਰੀ ਗਈ ਇੱਕ ਬੁੱਧੀ ਹੋ ਗਈ ਤੇਰੇ ਅੰਦਰ ਤੈਨੂੰ ਬੰਨ ਦਿੱਤਾ ਲੈ ਇੱਥੇ ਕੈਦੀ ਹੋਇਆ ਜਿਹੜਾ ਘਰ ਵਾਰ ਹੋਣਾ ਚੰਗਾ ਹੈ ਕਹਿੰਦੇ ਤਾਂ ਕੋਈ ਬਾਪ ਨੀ ਸ਼ਾਦੀ ਹੋ ਗਈ ਵਿਆਹ ਹੋ ਗਿਆ ਪਰ ਵਿਆਹ ਹੋਏ ਤੋਂ ਵੀ ਕਰਨ ਤੇਜ ਜਿਹਨਾਂ ਦਾ ਸੂਰਜ ਵਰਗਾ ਤੇਜ ਹੈ ਜਿਹਨਾਂ ਦੇ ਕਰਨ ਜਵਾਨੀ ਦਾ ਤੇਜ ਹੈ ਮੱਥੇ ਤੇ ਉਹਨਾਂ ਪਰ ਇਸਤਰੀਆਂ ਦੇ ਅਜੇ ਮੂੰਹ ਤੱਕਣੋਂ ਨਹੀਂ ਹਟਦਾ ਆਪਣੀ ਸਤੀ ਦਾ ਵਰਤ ਨਹੀਂ ਰੱਖਦਾ ਹੈ ਇਸ ਪ੍ਰਕਾਰ ਵਿਗੜਿਆ ਹੋਇਆ ਜੀਵਨ ਹੈ ਫਿਰ ਵੀ ਸੂਰਜ ਵਰਗੇ ਤੇਜ ਵਰਗੇ ਰੂਪਾਂ ਨੂੰ ਵੇਖ ਵੇਖ ਕੇ ਪੁਰਾਣੀਆਂ ਆਪਦੀ ਜਵਾਨੀ ਦੇ ਤੇਜ ਨੂੰ ਵੇਖ ਕੇ ਕਰਨ ਜਵਾਨੀ ਦੇ ਨੂੰ ਪੁਰਾਣੀਆਂ ਇਸਤਰੀਆਂ ਦੇ ਮੂੰਹਾਂ ਨੂੰ ਤੱਕਦਾ ਰਹਿੰਦਾ ਹੈ ਬਾਂਦਰ ਵੀ ਨਹੀਂ ਆਈ ਸਰ ਆਪ ਸਰ ਨਾ ਪਛਾਣਿਆ ਸਮਝਿਆ ਕਿ ਸਰ ਗ੍ਰਹਿਣ ਕਰਨੇ ਯੋਗ ਮੇਰੇ ਕੰਮ ਹੈ ਇਹ ਅਵਸਰ ਤਿਆਗਣੇ ਯੋਗ ਹੈ ਇਸ ਗੱਲ ਦੀ ਪਛਾਣ ਹੀ ਨਾ ਕੀਤੀ ਏਡਾ ਭੈੜਾ ਜੀਵਨ ਬਣਾ ਲਿਆ ਸਾਰਾ ਸ੍ਰੇਸ਼ਟ ਕਿਹੜਾ ਹੈ ਤੇ ਅਵਸਰ ਅਸ੍ਰੇਸ਼ਟ ਕਿਹੜਾ ਹੈ ਇਸ ਗੱਲ ਨੂੰ ਨਾ ਪਛਾਣਿਆ ਸਰ ਧਾਰਨੇ ਯੋਗ ਜੋ ਸ੍ਰੇਸ਼ਟ ਹੈ ਆਪਣੇ ਗ੍ਰਸਤ ਵਿੱਚ ਗ੍ਰਸਤ ਧਰਮ ਵਿੱਚ ਪ੍ਰਵਾਨ ਸਮਝ ਕੇ ਰਹਿਣਾ ਸੀ ਅਤੇ ਅਵਸਰ ਜਿਹੜਾ ਮੰਦਾ ਕਰਮ ਹੈ ਪ੍ਰਾਣੀ ਇਸਤਰੀ ਨੂੰ ਤੱਕਣਾ ਇਹ ਉਸ ਵੱਲੋਂ ਮੂੰਹ ਨਾ ਮੋੜਿਆ ਪਛਾਣ ਨਾ ਕੀਤੀ ਉਨਮਤ ਕਾਮ ਮਹਾਂ ਦੁੱਖ ਭੁੱਲੇ ਉਨਮਤ ਨਾ ਉਹ ਕੰਗੜਾ ਹੋ ਗਿਆ ਕਾਮ ਦੇ ਕੇ ਉਹ ਉਨਮਸਤ ਹੋ ਕੇ ਲਗਨੀਰ ਹੋ ਕੇ ਮਸਤੀ ਨਾਲ ਕਮਲਾ ਹੋ ਕੇ ਕਾਮ ਵਿੱਚ ਮਹਾਂ ਦੁੱਖ ਭੁੱਲੇ ਮਹਾਂ ਵਿਸ਼ਿਆਂ ਵਿੱਚ ਲਾ ਕੇ ਵਾਹਿਗੁਰੂ ਵੱਲੋਂ ਭੁੱਲ ਗਏ ਜ਼ਿੰਦਗੀ ਆਪਣੀ ਬਰਬਾਦ ਕਰ ਲਈ ਉਹਨਾਂ ਨੇ ਪਾਪ ਕੁੱਲ ਨਾ ਪਛਾਣਿਆ ਲੋਕਾਂ ਡਰਾਕਾਂ ਦਾ ਬਣਾਇਆ ਵੀ ਇਹ ਪਾਪ ਨਹੀਂ ਕਰਨੀ ਚਾਹੀਏ ਇਹ ਪੁੰਨ ਕਰਨੀ ਚਾਹੀਦੇ ਹੈ ਕਹਿੰਦਾ ਕੋਈ ਪਾਪ ਨਹੀਂ ਜਦੋਂ ਜਵਾਨ ਹੋ ਗਏ ਕੁੱਝ ਕਰੀ ਜਾਈਏ ਸਾਨੂੰ ਨਹੀਂ ਪਾਪ ਲੱਗਦਾ ਸੌ ਬੁਕਰਾ ਵੱਢੀ ਜਾਈਏ ਅਤੇ ਇਸ ਪ੍ਰਕਾਰ ਪਾਪ ਤੇ ਪੁੰਨ ਦੀ ਪਛਾਣ ਹੀ ਨਾ ਕੀਤੀ ਐਡਾ ਵਿਗੜ ਗਿਆ ਪਸ਼ੂਆਂ ਨੂੰ ਤਾਂ ਪਤਾ ਨਹੀਂ ਪਾਪ ਹੁੰਦਾ ਤੂੰ ਬੰਦਾ ਹੋ ਕੇ ਵੀ ਪਾਪ ਤੋਂ ਸੋਚ ਹੋ ਗਿਆ ਬੇਵਿਚਾਰਾ ਹੋ ਗਿਆ ਸਾਰਾ ਖਾਧਾ ਪੀਤਾ ਖਤਮ ਹੋ ਗਿਆ ਦਿਸ਼ਾ ਵਿੱਚ ਉਸ ਵੇਲੇ ਆਪਦੇ ਪੁੱਤਰ ਤੇ ਆਪਦੇ ਕੋਈ ਸੰਪਤ ਭੂਤੀ ਧਾਣਾ ਆਦਿਕ ਦੇਖ ਕੇ ਬੜਾ ਹੰਕਾਰ ਕੀਤਾ ਕਹਿੰਦਾ ਅੱਜ ਮੇਰੇ ਵਰਗਾ ਕੌਣ ਹੈ ਮੇਰੇ ਇੰਨੇ ਪੁੱਤਰ ਹੈ ਇੰਨੀਆਂ ਧੀਆਂ ਹਨ ਇੰਨੀ ਮੇਰੇ ਕੋਲ ਭੂਤੀ ਹੈ ਇਹ ਹੰਕਾਰ ਕਰਨ ਲੱਗ ਗਿਆ ਆਰਾਮ ਸਾਧੂ ਜਾਨੀ ਦੀ ਹਾਲਤ ਕਹਿ ਰਹੇ ਹੈ ਜਾਨੀ ਦੀ ਹਾਲਤ ਕਹਿ ਕੇ ਆਰਾਮ ਹਰਗਾ ਤੂੰ ਖੋਇਆ ਅਜੇ ਸਾਧੂ ਜਾਨੀ ਦੀ ਪਰਮੇਸ਼ੁਰ ਦੇ ਉੱਤੇ ਕਰਨਾ ਸੀ ਉਹ ਧਰਮੀ ਜਾਨੀ ਜੀ ਹਿਰਦੇ ਚੋਂ ਪਰਮੇਸ਼ੁਰ ਦੇ ਨਾਮ ਨੂੰ ਗਵਾ ਹੀ ਛੱਡਿਆ ਖੋ ਦਿੱਤਾ ਗਵਾ ਛੱਡਿਆ ਕੀਤਾ ਮਹਾਰਾਜ ਅੰਮ੍ਰਿਤ ਨਾਮ ਨੂੰ ਅਗਰ ਮਰਤ ਮਾਇਆ ਮਨ ਕੀ ਕਰਦਾ ਅਗਰ ਮਰਤ ਜਦੋਂ ਕੋਈ ਹੋਰ ਗੁਆਂਢੀ ਮਰ ਜਾਂਦੇ ਹੈ ਆਪਦੇ ਸੰਬੰਧੀ ਮਰ ਜਾਂਦੇ ਹੈ ਤਾਏ ਚਾਚੇ ਮਰ ਜਾਂਦੇ ਹੈ ਉਸ ਵੇਲੇ ਇਹਨਾਂ ਦੀ ਮਾਇਆ ਨੂੰ ਮਨ ਤੋਲਦਾ ਵੀ ਇੰਨੀ ਢੇਰੀ ਮੇਰੀ ਹੋਰ ਹੋ ਜੂ ਇਹ ਮਰ ਗਏ ਤਾਂ ਇੰਨੀ ਜ਼ਮੀਨ ਮੇਰੇ ਕੋਲੇ ਆ ਜੂ ਇੰਨੇ ਮੁਰੱਬੇ ਮੇਰੇ ਕੋਲੇ ਆ ਜਾਣਗੇ ਇੰਨੇ ਬੰਕ ਚ ਇਹਨਾਂ ਦਾ ਪੈਸਾ ਉਹ ਮੇਰੇ ਨਾਲ ਲੱਗ ਜਾਏਗਾ ਇਉਂ ਪਰਾਇਆ ਦੇ ਮਰਿਆਂ ਤੋਂ ਮਾਇਆ ਨੂੰ ਆਪ ਨਹੀਂ ਸਮਝਦਾ ਮੈਂ ਵੀ ਮਰ ਜਾਣਾ ਉਹਨਾਂ ਦੀ ਮਾਇਆ ਨੂੰ ਮਨ ਚ ਤੋਲਦਾ ਰਹਿੰਦਾ ਹਾੜਦਾ ਰਹਿੰਦਾ ਕਿ ਮੈਨੂੰ ਇੰਨੀ ਮਿਲ ਜਾਊਗੀ ਐਸਾ ਵਿਗੜਿਆ ਹੋਇਆ ਜੀਵਨ ਹੈ ਭਾਵਮੁਖ ਜਨਮ ਬਗੋਇਆ ਫਿਰ ਭਾਈ ਮੁਖੀ ਜਿਹੜਾ ਜਨਮ ਸੀ ਇਹ ਭੱਜ ਕੇ ਵਾਹਿਗੁਰੂ ਵੱਲੋਂ ਬੇਮੁੱਖ ਹੋ ਕੇ ਤਾਂ ਆਪਦੇ ਜਨਮ ਨੂੰ ਗਵਾ ਲਿਆ ਹੈ।
घर के भोगन मूह के खाने आपके जन्म में गवा सके हैं। इस प्रकार परमेश्वर वालों मुखी वालों भज के भगौड़ा होकर जन्म आपका गवा लिया है। फिर पड़े हो तो को अगर मर्द माया मन तो वो हो ही मर्द हैं गे वो संत महात्मा मर्द हैं गे जेडे माया नु मिथ्या जान के मन तोड़ते हैं विचार वेन सुखी समझते हैं तो भज मुख जन्म दे दे भज करके मुखी परमेश्वर वालों आपके जन्म न इंद्रिया के भोग मूह के खाने की जन्म बगोड़िया गवा लिया है। ਕੁੰਦਰ ਕੋਸ ਕਿਸੇ ਤੋਂ ਢੋਲੇ ਆਇਆ ਲਸਣ ਲੈ ਕੀ ਹਾਲ ਕਰੀ ਕਹਿੰਦੇ ਕੁੰਦਰ ਕੇਸ ਕੁਸਮ ਤੇ ਢੋਲੇ ਕੁੰਦਰ ਕੁਸਮ ਜਿਸ ਪ੍ਰਕਾਰ ਚਿੱਟਾ ਕਵਲ ਹੁੰਦਾ ਸਾਹਿਬ ਸਿੰਘ ਜੀ ਕੁੰਦਰ ਨਾਮ ਕਵਲ ਦਾ ਹੈ ਚਿੱਟੇ ਕਵਲ ਦੇ ਨਾਲੋਂ ਢੋਲੇ ਜਿਹੜੇ ਚਿੱਟੇ ਕੇਸ ਆ ਗਏ ਚਿੱਟਾ ਕਵਲ ਜਿਹੜਾ ਹੁੰਦਾ ਹੈ ਉਸ ਕਵਲ ਤੋਂ ਫੁੱਲ ਤੋਂ ਢੋਲੇ ਚਿੱਟੇ ਆ ਗਏ ਵਾਲ ਚਿੱਟੇ ਕਵਲ ਨਾਲ ਵੀ ਹੋ ਗਏ ਚਿੱਟੇ ਕਵਲ ਨਾਲੋਂ ਸਤਿ ਪਾਤਾਲ ਕੀ ਬਾਣੀ ਅਤੇ ਇੰਨੀ ਆਵਾਜ਼ ਛੋਟੀ ਹੋ ਗਈ ਸਤਵੇਂ ਪਤਾਲ ਜਿਵੇਂ ਕੋਈ ਆਦਮੀ ਬੋਲਦਾ ਹੁੰਦਾ ਨਾ ਆਵਾਜ਼ ਨਹੀਂ ਨਿਕਲਦੀ ਐਂ ਉੱਥੇ ਬੈਠਾ ਥੋੜਾ ਥੋੜਾ ਐਵੇਂ ਆਵਾਜ਼ ਹੀ ਬਣਦੀ ਹੈ ਨਿਕਲਦੀ ਹੈ ਜਾਂ ਸਤਵੇਂ ਪਤਾਲ 'ਚ ਬੋਲਦਾ ਤਾਂ ਇੰਨੀ ਨਿੱਕੀ ਬਰੀਕ ਆਵਾਜ਼ ਰਹੇਗੀ ਫਿਰ ਵੀ ਅਜੇ ਪਦਾਰਥਾਂ ਦੀ ਇੱਛਾ ਨਹੀਂ ਛੱਡਦਾ। ਇਸੇ ਪ੍ਰਕਾਰ ਪੁੰਦਰ ਕੇਸ ਕੁਸਮ ਤੇ ਢੋਲੇ ਪੁੰਦਰ ਕੇਸ ਕੁਸਮ ਚਿੱਟੇ ਕਵਲ ਦੇ ਫੁੱਲ ਨਾਲੋਂ ਢੋਲੇ ਕੇਸ ਚਿੱਟੇ ਹੋ ਗਏ। ਸਤ ਪਾਤਾਲ ਕੀ ਬਾਣੀ ਅਤੇ ਅਜੇ ਵੀ ਬਾਣੀ ਇਹ ਬੋਲੋ ਸੱਤਾਂ ਪਤਾਲਾਂ ਦੀ ਮਾਇਆ ਮੈਂ ਕੱਢ ਲਿਆ ਵਾ ਇਹ ਮੈਂ ਛੱਡਾਂ ਨਾ ਮੇਰੇ ਕੋਲ ਆ ਜਾਵੇ ਐਡੀਆਂ ਲਾਲਚ ਦੀਆਂ ਗੱਲਾਂ ਕਰਦਾ ਹੈ। ਲੋਕਾਂ ਨੇ ਸ਼ਰਮ ਹੈ ਬੁੱਧ ਬਲ ਨਾਥ ਮੇਰਿਆਂ ਵਿੱਚੋਂ ਸਰ ਸੰਗਤ ਜੀ ਉਸ ਵੇਲੇ ਪਾਣੀ ਸਰਮਣ ਲੱਗ ਗਿਆ ਹੈ ਚੌਲਾ ਚੌਲਾ ਦਿਸਣ ਲੱਗ ਗਿਆ ਹੈ ਬੁੱਧ ਜਿਹੜੀ ਹੈ ਉਹ ਕੋਈ ਚੇਤੇ ਪਦਾਰਥ ਕਰੇ ਤਾਂ ਭੁੱਲ ਜਾਂਦਾ ਚੇਤੇ ਨਹੀਂ ਰਹਿੰਦਾ ਬੁੱਧੀ ਦਾ ਬਲ ਸਰੀਰ ਦਾ ਬਲ ਇੰਦਰੀਆਂ ਦਾ ਬਲ ਸਭ ਨੱਠ ਗਿਆ ਹੈ ਪਰ ਅਜੇ ਵਾਸ਼ਨਾ ਨਹੀਂ ਸਕੇ ਉਹ ਜਿਹੜੇ ਵਿਸ਼ੇ ਭੋਗੇ ਉਹਨਾਂ ਦੀ ਕਾਮਨਾ ਨਾ ਜਿਹੜੀ ਇਹ ਬੁੱਢੇ ਹੋਏ ਨੂੰ ਮਧਾਣੀ ਜੀ ਨਹੀਂ ਆਈ ਪੈ ਕੇ ਜਿਵੇਂ ਮਧਾਣੀ ਦੁੱਧ ਨੂੰ ਰਿੜਕਦੀ ਹੈ ਇਹਦੇ ਚਿੱਤ ਨੂੰ ਉਹ ਜਿਹੜੀਆਂ ਵਾਸ਼ਨਾ ਹੈ ਭੋਗਿਆ ਭੋਗ ਭੋਗਿਆਂ ਦੀਆਂ ਇੰਦਰੀਏ ਸਫਲ ਹੋ ਚੁੱਕੇ ਹੈ ਕੋਈ ਕਾਰਜ ਨਹੀਂ ਕਰ ਸਕਦਾ ਉਹ ਕਾਮਨਾ ਜਿਹੜੀਆਂ ਮਧਾਣੀਆਂ ਵਾਂਗ ਇਹਦੇ ਚਿੱਤ ਨੂੰ ਰਿੜਕਦੀਆਂ ਅਜੇ ਚਾਹੁੰਦਾ ਹੈ ਕਿ ਮੈਨੂੰ ਉਹ ਭੋਗ ਪ੍ਰਾਪਤ ਹੋਣ ਕਿਉਂ ਮਧਾਣੀ ਵਾਂਗ ਰਿੜਕਿਆ ਜਾਂਦਾ ਇਸ ਪ੍ਰਕਾਰ ਜਿਵੇਂ ਕਿ ਜੀਵ ਕਮਜ਼ੋਰ ਹੁੰਦਾ ਉਹਨੇ ਵਾਸ਼ਨਾ ਵਾਲੀਆਂ ਵਾਧੀਆਂ ਭੋਗਾਂ ਦੇ ਭੋਗਣ ਦੀਆਂ ਇਹ ਮਧਾਣੀ ਵਾਂਗ ਰਿੜਕੀ ਦੀਆਂ ਹਨ ਇਸ ਦੇ ਚਿੱਤ ਦੇ ਤਾਂ ਐਸੀਆਂ ਕਾਮਨਾ ਇਹਦੇ ਅੰਦਰ ਫੁਰਦੀਆਂ ਭੈੜੀਆਂ ਵਿਕਾਰ ਹੁੰਦੀਆਂ ਤਾਂ ਤੂੰ ਦਿਖੈ ਭਈ ਮਤ ਪਾਵਿਸ਼ਾ ਕਰਕੇ ਮਹਾਰਾਜ ਕਹਿੰਦੇ ਜਿਹੜੀ ਬੁੱਧ ਹੈ ਇਹ ਪਾਲਸ ਵਿੱਚ ਕੀ ਹੁੰਦੀ ਹੈ ਸਾਉਣ ਭਾਦੋਂ ਦੀ ਸਾਉਣ ਭਾਦੋਂ ਦੇ ਵਿੱਚ ਬੱਦਲ ਆਉਂਦੇ ਆ ਨੀਲੀਆਂ ਆਉਂਦੀਆਂ ਤੇ ਕਾਲੀ ਵਿੱਚ ਹੁੰਦੀ ਹੈ ਇਸੇ ਪ੍ਰਕਾਰ ਉਸ ਵਾਸ਼ਨਾ ਕਰਕੇ ਜਿਹੜੀ ਬੁੱਧ ਸੀ ਪਾਵੇ ਸਾਉਣ ਭਾਦੋਂ ਦੀ ਰੁੱਧੀ ਨਹੀਂ ਆਈ ਜਿੱਥੇ ਮੋਹ ਰੂਪੀ ਬੱਦਲ ਆਉਂਦੇ ਆ ਪਦਾਰਥਾਂ ਰੂਪੀ ਪਾਣੀ ਪੈਂਦਾ ਹੈ ਅਗਿਆਨ ਰੂਪੀ ਨੇੜੀਆਂ ਆਉਂਦੀਆਂ ਹਨ ਇਹ ਕਾਲੀ ਮੱਤ ਹੋ ਗਈ ਇਹਦਾ ਮਤਲਬ ਹੈ ਪਾਸ ਵਿੱਚੋਂ ਕਾਲੀ ਰੁਕ ਲੈਣੀ ਉਹ ਬੁੱਧ ਜਿਹੜੀ ਹੈ ਕਾਲੀ ਹੋ ਗਈ ਹੈ ਵਿਸ਼ੇ ਸੁੱਖ ਦੀ ਇੱਛਾ ਵਾਲੀ ਬਾਇਆ ਕਮਲ ਕੁਮਲਾਣਾ ਸਰੀਰ ਜਿਹੜਾ ਕਮਲ ਵਾਂਗੂ ਜਵਾਨੀ 'ਚ ਖਿੜਿਆ ਹੁੰਦਾ ਸੀ ਅਤੇ ਉਹ ਕਮਲਾ ਆ ਗਿਆ ਜਿਹੜੀਆਂ ਪੈ ਗਈਆਂ ਸੁੱਕੀ ਮੂਲੀ ਦੀ ਐਸੀ ਬੇਰੀ ਹਾਲਤ ਹੋ ਗਈ ਹੈ ਫਿਰ ਵੀ ਅਜੇ ਇਹਨੂੰ ਘਰ ਦੇ ਕਹਿੰਦੇ ਹੋਇਆ ਉਤਰਿਆ ਹੁਣ ਤਾਂ ਆਪ ਤਾਂ ਛੱਡ ਦੇ ਇਹ ਮਾਂ ਬਲੋਕ 'ਚ ਆਇਆ ਹੋਇਆ ਮਰ ਜਾਣਾ ਪੈ ਦੁਨੀਆਂ ਤੋਂ ਫਿਰ ਵੀ ਉਤਰਾ ਪੁਣਾ ਨਹੀਂ ਛੱਡਦਾ ਪਰਾਏ ਘਰਾਂ ਨੂੰ ਪੱਕਦਾ ਰਹਿੰਦਾ ਪਰਾਈ ਮਾਇਆ ਨੂੰ ਚਾਹੁੰਦਾ ਰਹਿੰਦਾ ਕਹਿੰਦਾ ਸਾਰਿਆਂ ਦੀ ਮਾਇਆ ਨਾ ਸੋਚ ਕੇ ਮੇਰੇ ਆ ਗਏ ਇਸ ਪ੍ਰਕਾਰ ਉਤਰੇ ਪੁਣੇ ਕੰਮ ਕਰਦਾ ਭਗਤ ਜੀ ਕਹਿੰਦੇ ਹੁਣ ਤਾਂ ਉਤਰਿਆ ਛੱਡ ਦੇ ਤੇ ਮਾਂ ਬਲੋਕ ਵਿੱਚ ਤੂੰ ਆਇਆ ਇੱਥੇ ਮਾਰੀ ਜਾਣਾ ਹੈ ਕਿਉਂ ਤੂੰ ਇਸ ਪਾਸੇ ਲੱਗਾ ਹੋਇਆ ਹੈ ਫਿਰ ਪੜ ਅਵਗਤ ਬਾਣ ਛੋੜ ਮ੍ਰਿਤ ਮੰਡਲ ਅਵਗਤ ਜੋ ਵਿਆਪਕ ਅਵਗਤ ਜੋ ਪ੍ਰਾਪਤ ਰੂਪ ਪਰਮੇਸ਼ਵਰ ਹੈ ਅਵਗਤ ਆਪ ਵਿਸ਼ੇਸ਼ ਕਰਕੇ ਗਿਆਨ ਸਰੂਪ ਜੋ ਪਰਮੇਸ਼ਵਰ ਹੈ ਉਹ ਵਿਅਕਤੀ ਤੋਂ ਰਹਿ ਜਿਹੜਾ ਪਰਮੇਸ਼ਵਰ ਹੈ ਉਹਦੀ ਬਾਣੀ 'ਚ ਛੱਡੀ ਬੈਠਾ ਉਹਦੀ ਬਾਣੀ ਨੂੰ ਕਿਉਂ ਨਹੀਂ ਜਪਦਾ ਮਾਂ ਬਲੋਕ ਮੰਡਲ 'ਚ ਆਇਆ ਤਾਂ ਮਾਰੀ ਜਾਣਾ ਹੈ ਫਿਰ ਮਗਰੋਂ ਪਛਤਾਵ ਕਰੇਗਾ ਉਹਨੂੰ ਕੀ ਬਣਨਾ ਤੇਰਾ ਪਛਤਾਏ ਹੋਏ ਤੋਂ ਪੋਤਿਆਂ ਦੀਆਂ ਪੜੋਤਿਆਂ ਦੀਆਂ ਦੇਹਾਂ ਇਹਦੇ ਕੋਲੇ ਆਉਂਦੀਆਂ ਉਹਨਾਂ ਨੂੰ ਵੇਖ ਕੇ ਆਵਾਜ਼ ਤਾਂ ਨਿਕਲਣੀ ਦੰਦ ਮੂੰਹ 'ਚ ਹੈ ਨਹੀਂ ਆਵਾਜ਼ ਬਲਗਮ ਦੀ ਖੜੀ ਹੋਈ ਹੈ ਉਹ ਨਿੱਕੀਆਂ ਨਿੱਕੀਆਂ ਦੇਹਾਂ ਨੂੰ ਵੇਖ ਕੇ
दोनों उपजाए दोनों जी निकल गया, मेरे पोते आ गए, आ मेरे पोते आ गए, वो धक्का दे के छिट जाते हैं, फिर रगड़ा बज जानी है, गाला कर रहा है कि कोई फकीर सी सिरदा तुरया, कहिंदे बाबा चल तेन घर उठा के बिठा लिए, कहिंदा ओ आप दस दिन मैनू भी जानना चाहने, अगर धक्के क्यों खाने पोतिया पड़ोतिया के, कहिंदे मेरे है मैनू कुटन मारन, मैं इन्होंने क्यों छड़ जाव, इस प्रकार दी हालत हुई है, फिर भी नवादरी सहार के उन्होंने छड़ नहीं सकता। कमर सीधा नहीं खड़िया जाता, कमर के कुब्बा हो गया, इस तरह जो कुब्बा पुरुष हों, इस प्रकार की देह कुड़ गई है, विशेष करके देख तुन उपजाए, कोई देख लगे नेड़े मारी जी धुनी की आवाज निकलती है, समझ दे रही अखर भी की कहना, इन्ना आवाज बरीक हो गई है दर्द अवस्था च, मान कर तो नहीं बुझा, मान कर रहा मेरे पोते पड़ोते की हो गया, अजे बुझा नहीं, उन्होंने मान कर रहा धक्के दे जाते हैं, कहते कुत्ते हटा बाहर बैठा अंदर नोहे पे, अजे मान कर रहा समझदा नहीं है, लाल कर जीवन पद कारण, अजे भी जीवन पद जी के कारण वास्ते कहना मुंडे हो मेनू नाश्ता ला दो, मेरे तंजीरी ला दो, जब कुछ ज्योदा ना थोड़े सिर का छतर है, इस करके अजे भी लालच करना है, जेडी जवानी का रास्ता से सारे तो गुआ बैठा भोगों में हूँ नफास से रला के खाना चाहता है, लालच कर रहा जीवन की पदवी वास्ते, लोगों पशु अखा हो गई, अखा च कोई सूझा दुसदा नहीं, निगाह नहीं आँगी, खाता तेज उड़िया मन पंच, इस प्रकार की हालत जिन्हों की साफ सुथरी सारी जिंदगी गुजरी है, वह दसो किमें मुक्त हो गए, खाका तेज जसरा दिन का तेज थक गया, जिस वे समाप्त हो गई अग जी सी अन्न हजम करने वाली, उड़िया मन पंखी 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 जीव आत्मा प्राणा रूपी घोड़े से चढ़ के जो उडारी मारी, हर आंगन ना सुखाई, उस वे घर की जी अंगना स्त्री थी उन्होंने भी चंगा लगता, भूत भूत कर पागी, घर की नारू रह ला गई वो तो भूत भूत कर पागी, उन्होंने चंगा नहीं लगता कि बुढ़ा पे लै चलो छेती खीरा च लै चलो कबर च लै चलो, यूं घर के आंगन बेहड़े च भी प्यार नहीं सुखाऊंगा, तो घर आंगन जोड़ा प्यारे मन के ही घर नहीं, वो आंगन बेहड़े च पिया उस सुखा नहीं है, देनी कहे सुनहरे भगत, ने उम्र गुजार ली भगत देनी जी, कहते अस छे अवस्था ही दसिया, छे भगत ना चुप ला के सुनो, मरन मुक्त तेल पाए, दसो मरण नाल किवें मुक्त हो जाऊगा, जिन सारी जिंदगी आपकी बर्बाद कर ली है वो कोई मुक्त नहीं होगा।